ਕਹਿੰਦਾ ਪੰਜ ਪੜ੍ਹੋ। ਅਮਰ ਛਕਾਉਣ ਸਮੇਂ ਜਦ ਪੰਜ ਪੜ੍ਹੀਆਂ ਜਾਂਦੀਆਂ ਨੇ, ਫਿਰ ਕਈ ਕਹਿੰਦੇ ਤਿੰਨ ਹੀ ਪੜ੍ਹਨ ਲੱਗ ਗਏ, ਹੁਣ ਤਾਂ ਕਈ ਪਤਾ ਐਸਾ ਵੀ ਲੱਗਾ ਤਿੰਨ ਬਾਣੀਆਂ ਪੜ੍ਹਨ ਲੱਗ ਗਏ। ਪੰਜ ਬਾਣੀਆਂ ਕਹਿੰਦੇ ਨੇ ਕਿ ਇੱਕ ਰਹਿਰਾ ਸਾਹਿਬ ਦੀ ਬਾਣੀ, ਇੱਕ ਕੀਰਤਨ ਸਿੱਲੇ ਦੀ ਬਾਣੀ, ਤਿੰਨ ਸਵੇਰ ਦੀਆਂ। ਫਿਰ ਇੰਜ ਕਰੋ ਅੰਮ੍ਰਿਤ ਛਕਾਉਣ ਸਮੇਂ ਵੀ ਰਹਿਰਾਸ ਪੜ੍ਹ ਲਿਆ ਕਰੋ ਖਾਲਸਾ ਨੂੰ, ਮਾਫ਼ ਕਰਨਾ ਗੁਰੂ ਕੀ ਸੰਗਤ। ਅੰਮ੍ਰਿਤ ਛਕਾਉਣ ਸਮੇਂ ਵੀ ਕੀਰਤਨ ਸਿੱਲਾ ਹੀ ਪੜ੍ਹ ਲਿਆ ਕਰੋ। ਪੰਜ ਬਾਣੀਆਂ ਨੇ ਸਿੱਖ ਧਰਮ ਦੇ ਵਿੱਚ, ਜਿੰਨਾ ਮਰਜ਼ੀ ਕੋਈ ਰੂਹਾਨੀਅਤ ਤੌਰ ਤੇ ਵੀ ਵੱਡਾ ਹੋ ਜੇ, ਪਰ ਕਿਸੇ ਨੂੰ ਮੇਰੀ ਮੋਹਰ ਰਾਹੀਂ ਕਿਰਪਾ ਦੇਣੀ ਵੰਨ, ਕਿਸੇ ਨੂੰ ਵੀ ਕੋਈ ਹੱਕ ਨਹੀਂ ਕਿ ਉਹ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਵਿੱਚ ਫੁੱਟ ਪਾ ਜਾ ਪਾ ਸਕੇ। ਅਸੀਂ ਸਾਰੇ ਗੁਰੂ ਦੇ ਸਿੱਖ ਹਾਂ, ਸਭ ਤੋਂ ਪਹਿਲਾਂ ਅਸੀਂ ਸਿੱਖ ਹਾਂ, ਉਦੋਂ ਬਾਅਦ ਅਸੀਂ ਦੁਨੀਆਂ ਦੇ ਲੋਕ ਕਹੀ ਜਾਂਦੇ ਹੁੰਦੇ ਨੇ। ਅਸੀਂ ਤਾਂ ਰੋਜ਼ ਤਰਲੇ ਕਰਦੇ, ਭਾਈ ਸਾਨੂੰ ਫਤਿਹ ਬੁਲਾਇਆ ਕਰੋ, ਭੈਣਾਂ ਗਿਆ ਜੁੜਦੇ, ਮਾਵਾਂ ਗਿਆ ਜੁੜਦੇ। ਅਸੀਂ ਤਾਂ ਸਾਰਿਆਂ ਨੂੰ ਪਰਿਵਾਰ ਸਮਝਦੇ, ਆਇਆ ਸਾਡਾ ਪਰਿਵਾਰ, ਸੁਖੀ ਵਸੇ ਮੋਰੋ ਪਰਿਵਾਰਾ, ਸੇਵਕ ਸਿੱਖ ਸੇ ਕਰਤਾਰਾ। ਖਾਸ ਕਰਕੇ ਮੈਂ ਮਾਵਾਂ ਨੂੰ, ਭੈਣਾਂ ਨੂੰ ਤੇ ਛੋਟੀਆਂ ਨੂੰ, ਬੱਚਿਆਂ ਨੂੰ ਬੇਨਤੀ ਕਰੂੰਗਾ, ਭਾਈ ਅਸੀਂ ਤਾਂ ਤੁਹਾਨੂੰ ਸਾਰਿਆਂ ਨੂੰ ਮਾਵਾਂ ਸਮਝਦੇ ਹਾਂ, ਭੈਣਾਂ ਸਮਝਦੇ ਹਾਂ, ਮਾਫ਼ ਕਰਨ ਛੋਟੀਆਂ ਭੈਣਾਂ ਸਮਝਦੇ ਆਪ ਤੋਂ ਛੋਟੀਆਂ ਵੱਡੀਆਂ ਵੱਡੀਆਂ ਭੈਣਾਂ ਉਦੋਂ ਵੱਡੀਆਂ ਮਾਵਾਂ ਸਮਝਦੇ। ਪਰ ਬੀਬੀ ਇੱਕ ਗੱਲ ਤੁਹਾਡੇ ਲਈ ਛੱਡੀ, ਕਦੀ ਕੋਈ ਮਾਂ ਆਪਣੇ ਪੁੱਤ ਦੇ ਪੈਰਾਂ ਦੇ ਹੱਥ ਲਾਉਂਦੀ, ਕਦੀ ਕੋਈ ਭੈਣ ਆਪਣੇ ਸਾਧ ਸੰਗਤ ਜੀ ਭਰਾ ਦੇ ਪੈਰਾਂ ਦੇ ਹੱਥ ਲਾਉਂਦੀ, ਕਦੀ ਕੋਈ ਬੇਟੀ ਆਪਣੇ ਪਿਤਾ ਦੇ ਪੈਰਾਂ ਦੇ ਹੱਥ ਲਾਉਂਦੀ। ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਘੱਟੋ ਘੱਟ ਸਾਧ ਨੂੰ ਵਹਿਰੂ ਕਿਹਾ, ਚਾਰ ਵਾਰੀ ਵਹਿਰੂ ਵਹਿਰ ਫਤਿਹ ਬੁਲਾਇਆ, ਚਾਰ ਵਾਰੀ ਵਹਿਰੂ ਯਾਦ ਆਉਂਦਾ, ਦੋ ਵਾਰੀ ਫਤਿਹ ਬੁਲਾਉਣ ਵਾਲੇ ਨੂੰ ਤੇ ਦੋ ਵਾਰੀ ਫਤਿਹ ਦਾ ਜਵਾਬ ਦੇਣ ਵਾਲੇ ਨੂੰ। ਐਵੇਂ ਨਹੀਂ ਸੀ ਗੁਰੂ ਸਾਹਿਬ ਨੇ ਆਖਿਆ ਸਾਹਮਣੇ ਆਪ ਸਿੱਖ ਜੋ ਪਾਵੈ ਵਹਿਰੂ ਜੀ ਕੀ ਫਤਿਹ ਬੁਲਾਵੈ ਦਇਆ ਸਿੰਘ। ਜਿਹੜਾ ਸਿੱਖ ਫਤਿਹ ਬੁਲਾਵੇਗਾ ਉਹ ਸਿੱਖ ਵੱਲ ਮੇਰਾ ਮੂੰਹ ਹੋਵੇਗਾ, ਜਿਹੜਾ ਸਿੱਖ ਫਤਿਹ ਦਾ ਜਵਾਬ ਫਤਿਹ ਚ ਦੇਵੇਗਾ ਉਹ ਸਿੱਖ ਦੇ ਸਿਰ ਤੇ ਮੇਰਾ ਹੱਥ ਹੋਵੇਗਾ, ਤੇ ਜਿਹੜਾ ਸਿੱਖ ਫਤਿਹ ਦਾ ਜਵਾਬ ਫਤਿਹ ਚ ਨਹੀਂ ਦੇਵੇਗਾ ਉਹ ਸਿੱਖ ਵੱਲ ਮੇਰੀ ਭੇਟ ਹੋਵੇਗੀ। ਆਪ ਫਤਿਹ ਬੁਲਾਇਆ ਕਰੋ ਗੁਰੂ ਪਿਆਰਿਓ। ਬਹੁਤ ਕੁਝ ਸੁਣੀ ਦੁਨੀਆਂ ਚ ਸੁਣਨ ਨੂੰ ਮਿਲਦਾ, ਪਰ ਨਹੀਂ ਗੁਰੂ ਪਿਆਰਿਓ, ਗੁਰੂ ਦੇ ਸਿੱਖ ਜ਼ਿੰਦਗੀਆਂ ਤਾਂ ਲਾ ਗਏ ਪਰ ਸਾਧ ਸੰਗਤ ਜੀ ਗੁਰੂ ਦੀ ਨਿੰਦਾ ਨਹੀਂ ਕਦੀ ਗੁਰੂ ਦਾ ਸਿੱਖ ਸੁਣਦਾ। ਗੁਰੂ ਗ੍ਰੰਥ ਦੀ ਬਾਣੀ ਹੈ, ਜਿੰਨੀ ਵੀ ਬਾਣੀ ਹੈ ਪੂਜਣ ਯੋਗ, ਗੁਰੂ ਗ੍ਰੰਥ ਦੀ ਬਾਣੀ ਦਾ ਇੱਕ ਇੱਕ ਅੱਖਰ ਸਾਡਾ ਗੁਰੂ ਹੈ। 1430 ਲੈ ਕੇ 1810 ਤੱਕ ਸਾਰੀ ਬਾਣੀ ਗੁਰੂ ਰੂਪ ਹੋ ਕੇ ਸਾਨੂੰ ਉਪਦੇਸ਼ ਦੇ ਰਹੀ ਹੈ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬੂ ਟੋਲੇ। ਬਾਣੀ ਸਾਰਿਆਂ ਨੂੰ ਬੋਲਦੀ ਪਈ ਹੈ, ਸਾਰਿਆਂ ਨੂੰ ਬੋਲਦੀ ਪਈ ਹੈ। ਮਾਫ਼ ਕਰਨਾ ਸਾਧ ਸੰਗਤ ਜੀ, ਖੈਰ ਹੁਣ ਸਮਾਂ ਆਗਿਆ ਨਹੀਂ ਦਿੰਦਾ। ਗੁਰੂ ਕੀ ਸੰਗਤ, ਕਈ ਗੱਲਾਂ ਨੇ, ਕਈ ਮਸਲੇ ਨੇ, ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ। ਹਾਂ ਕੀ ਹੈ ਰੋਟੀ ਰੋਜੀ ਰੋਟੀ ਕਿਤੇ ਬੰਦਿਆਂ ਦੇ ਹੱਥ ਚ, ਕਹੋ ਵਾਹਿਗੁਰੂ। ਸਾਧ ਸੰਗਤ ਜੀ ਕਈ ਕਹਿੰਦੇ ਹੁੰਦੇ ਸੀ ਅਸੀਂ ਸੰਤਾਂ ਨੂੰ ਮੰਨਦੇ, ਅਕਾਲ ਤਖ਼ਤ ਸਾਹਿਬ ਦਾ ਹੁਕਮ ਮੰਨਦੇ, ਮੰਨੋ ਫਿਰ। ਮੈਂ ਦਾਸ ਕਹਿੰਦਾ ਹੁੰਦਾ ਸੀ ਕਦੀ ਕੋਈ ਸਮਾਂ ਆਊਗਾ ਤੁਹਾਨੂੰ ਦੱਸਾਂਗੇ, ਸੰਤ ਅਕਾਲ ਤਖ਼ਤ ਸਾਹਿਬ ਦਾ ਹੁਕਮ ਮੰਨਦੇ ਨੇ, ਤੁਸੀਂ ਮੰਨਦੇ। ਅਮਰੀਕਾ, ਕੈਨੇਡਾ ਤੇ ਇੰਗਲੈਂਡ ਦੀ ਧਰਤੀ ਤੇ ਕੋਈ ਬੰਦਾ ਸਬੂਤ ਨਹੀਂ ਕਰ ਸਕਦਾ, ਜਿਸ ਦਿਨ ਸ੍ਰੀ ਅਕਾਲ ਤਖ਼ਤ ਸਾਹਿਬ ਜਿਸ ਦਿਨ ਹੁਕਮਨਾਮਾ ਜਾਰੀ ਹੋਇਆ, ਦਾਸ ਨੇ ਉਸ ਗੁਰੂ ਘਰ ਚ, ਜਿਸ ਗੁਰੂ ਘਰ ਦੇ ਲੰਗਰਾਂ ਦੇ ਵਿਚ ਕੁਰਸੀਆਂ ਲੱਗੀਆਂ ਹੋਣ, ਦਾਸ ਨੇ ਕੀਰਤਨ ਕੀਤਾ ਹੋਵੇ। ਨਹੀਂ ਕਰਨਾ ਖਾਲਸਾ ਜੀ, ਤੂੰ ਦਾਤਾ ਦਤਾਰ ਤੇਰਾ ਦਿੱਤਾ, ਇਹਦਾ ਮਤਲਬ ਕਿ ਅਸੀਂ ਬੰਦਿਆਂ ਦਾ ਦਿੱਤਾ ਖਾਂਦੇ ਹਾਂ, ਕਹੋ ਵਾਹਿਗੁਰੂ। ਫਿਰ ਅਸੀਂ ਬੰਦਿਆਂ ਦੇ ਸਿੱਖ ਹੋਏ, ਜਿਹੜੇ ਅਸੀਂ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਦੇ, ਤੇ ਜਿਨ੍ਹਾਂ ਗੁਰੂ ਘਰਾਂ ਚ ਕੁਰਸੀਆਂ ਲੱਗੀਆਂ ਨੇ ਉੱਥੇ ਜਾ ਕੇ ਅਸੀਂ ਕੀਰਤਨ ਕਰਦੇ ਹਾਂ, ਕੀਰਤਨ ਕਰਨ ਵਾਲੇ, ਫਿਰ ਅਸੀਂ ਅਕਾਲ ਤਖ਼ਤ ਸਾਹਿਬ ਦੇ ਮੰਨਣ ਵਾਲੇ ਸਿੱਖ ਨਾ ਹੋਏ, ਫਿਰ ਤਾਂ ਅਸੀਂ ਉਹਨਾਂ ਸਿੱਖਾਂ ਨੂੰ ਮੰਨਣ ਵਾਲੇ ਸਿੱਖ ਹੋਏ ਜਿਹੜੇ ਸਿੱਖ ਕੁਰਸੀਆਂ ਲਾਉਣ ਦੇ ਹੱਥ ਚ ਨੇ। ਖਾਲਸਾ ਜੀ ਕੁਰਸੀਆਂ ਡਾਉਣ ਦੇ ਹੱਥ ਚ ਨੇ, ਪਰ ਦਾਸ ਸਾਹਿਬ ਜੀ ਬੇਨ ਕਰੇ ਆਹ ਕੁਰਸੀਆਂ ਤੇ ਗਾਂਧੀ ਕੱਖ ਨੇ। ਜੇਕਰ ਅਕਾਲ ਤਖ਼ਤ ਸਾਹਿਬ ਕਿਸੇ ਸਮੇਂ ਹੁਕਮਨਾਮਾ ਜਾਰੀ ਹੋ ਗਿਆ ਨਾ, ਉਹ ਪੇਲੇ ਵਾਲਿਆ ਤੇਰੇ ਸਿਰ ਦੀ ਲੋੜ ਹੈ, ਦਾਸ ਸਾਹਿਬ ਦਾ ਸਸਤਾ ਦੇਗਾ। ਖਾਲਸਾ ਜੀ ਜਾਣਾ ਤੇ ਹੈ, ਇਹ ਤੂੰ ਸਭਨਾ ਨੇ ਜਾਣਾ, ਇੱਥੇ ਆਇਆ ਸਭ ਕੁਝ ਜਾਸੀ। ਗੁਰੂ ਪਿਆਰਿਓ, ਜੇ ਆਪਾਂ ਗੁਰੂ ਦਾ ਹੀ ਹੁਕਮ ਨਹੀਂ ਮੰਨਣਾ ਤੇ ਫਿਰ ਸਾਧ ਸੰਗਤ ਅਸੀਂ ਹੁਕਮ ਵੀ ਕਿਹਦਾ ਮੰਨਣਾ, ਕਹੋ ਵਾਹਿਗੁਰੂ। ਜੇ ਗੁਰੂ ਦਾ ਹੁਕਮ ਹੀ ਨਹੀਂ ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਏ ਸੀ ਗੁਰੂ ਗ੍ਰੰਥ ਕਰਮ ਕਿਰਪਾ। ਸਾਨੂੰ ਤੇ ਇੱਥੇ ਤੱਕ ਵੀ ਮਹਾਂਪੁਰਖਾਂ ਦਾ ਹੁਕਮ ਨਹੀਂ ਹੈਗਾ ਕਿ ਹੱਥ ਅੱਡ ਕੇ ਕਿਸੇ ਨੂੰ 5-10 ਪੈਸੇ ਮੰਗੋ। ਸਾਧ ਸੰਗਤ ਜੀ ਕੋਈ ਦੇ ਜਾਂਦਾ, ਕੋਈ ਖਾ ਜਾਂਦਾ, ਪਰ ਇੱਕ ਗੱਲ ਯਾਦ ਰੱਖਿਓ, ਕੋਈ ਸਮਾਂ ਆਊਗਾ, ਆਊਗਾ ਕੀ ਸਮਾਂ ਆ ਰਿਹਾ, ਸਮਾਂ ਆ ਰਿਹਾ, ਸਿੱਖੀ ਹੜ ਦੇ ਪਾਣੀ ਦੀ ਤਰਫ ਜਾਏਗੀ। ਖਾਲਸਾ ਜੀ ਕੋਈ ਐਸੀ ਗੱਲ ਨਹੀਂ, ਜਿਸ ਬਾਪੂ ਨੇ ਸਿੱਖੀ ਵਾਸਤੇ ਸਾਰਾ ਸਰਬੰਧ ਮਾਰਿਆ, ਉਹਨੇ ਕੋਈ ਸੋਚ ਕੇ ਮਾਰਿਆ।
ਕਹੋ ਵਾਹਿਗੁਰੂ। ਹੁਣ ਸੋਚ ਕੇ ਮਾਰਿਆ ਆਪਾਂ ਕੋਈ ਕੰਮ ਕਰਦੇ ਆ ਘਰਾਂ ਦੇ ਦੁਨਿਆਵੀ ਕੰਮ ਨੇ, ਸਤਸੰਗ ਆਪਣੇ ਕਿਸੇ ਕੰਮ ਨੂੰ ਕਰਨ ਲੱਗਿਆ 50 ਵਾਰੀ ਸੋਚਦੇ ਆ, ਤੇ ਜਿਸ ਬਾਪੂ ਨੇ ਸਾਜਿਆ ਤੁਹਾਡਾ ਕੀ ਖਿਆਲ, ਉਸ ਬਾਪੂ ਨੇ ਕਿੰਨੀ ਵਾਰੀ ਸੋਚਿਆ? ਸੋਚਿਆ ਖੈਰ ਹੁਣ ਸਮਾਂ ਆਗਿਆ ਨੀ ਦਿੰਦਾ ਤੇ ਹੁਣ ਅਰਦਾਸ ਹੋਏਗੀ। ਸਮਾਂ ਲੱਗ ਜਾਂਦਾ ਹੁੰਦਾ, ਗੱਲ ਕੋਈ ਨੀ, ਸਾਡੇ ਤੋਂ ਪਹਿਲਾਂ ਸਿੰਘ ਸਾਹਿਬ ਬੋਲ ਕੇ ਗਿਆ ਭਾਈ ਸਾਹਿਬ ਵੀ ਹੋਰ ਸਮਾਂ ਲੱਗ ਜਾਂਦੇ, ਗੱਲ ਕਿਹੜੀ ਸੀ? ਕਹੋ ਵਾਹਿਗੁਰੂ। ਹੋਰ ਵੀ ਸਮਾਂ ਲੱਗ ਜਾਂਦਾ ਤੇ ਗੱਲ ਕਿਹੜੀ ਸੀ? ਉਹ ਮੇਰਾ ਸਮਾਂ ਲਾ ਗਿਆ, ਮੈਂ ਤੇਰਾ ਸਮਾਂ ਲਾ ਲਿਆ, ਇਹ ਸਮੇਂ ਸਮੇਂ ਦੀ ਗੱਲ ਨਹੀਂ। ਸਮਾਂ ਲੱਗ ਜੇ, ਜਿੰਨਾ ਸਮਾਂ ਲੱਗ ਜੇ ਓਨਾ ਥੋੜਾ। ਖੈਰ ਦਾਸ ਗੁਰੂ ਜੀ, ਸਮਾਂ ਜ਼ਿਆਦਾ ਲੱਗ ਜੇ, ਅਸੀਂ ਤੇ ਵੈਸੇ ਘੜੀਆਂ ਘੁੜੀਆਂ ਨੀ ਦੇਖਦੇ ਪੰਜਾਬ ਦੀਆਂ ਤੇ ਜਾਂਦੇ, ਹੁਣ ਵੀ ਸੰਗਤਾਂ ਕਹਿ ਰਹੀਆਂ। ਕਈਆਂ ਦੇ ਦਿਮਾਗ ਚ ਹੁੰਦਾ ਨਾ ਖਬਰ ਇੱਥੇ ਕਿੰਨੇ ਪੈਸੇ ਸੰਤ ਇਕੱਠੇ ਕਰਨ ਵਾਸਤੇ ਆਉਂਦੇ ਨੇ। ਸੰਗਤਾਂ ਜਦੋਂ ਵੀ ਤੁਰਦੇ ਵਾਰ ਵਾਰ ਕਹਿੰਦੀਆਂ ਨੇ, ਸੰਤ ਜੀ ਸਾਨੂੰ ਕਿੰਨੇ ਕੁ ਪੈਸੇ ਚਾਹੀਦੇ ਨੇ, ਕਿੰਨੇ ਕੁ ਪੈਸੇ ਚਾਹੀਦੇ ਨੇ। ਸੰਤ ਜੀ ਤੁਸੀਂ ਇੱਕੋ ਵਾਰੀ ਦੱਸੋ, ਅਸੀਂ ਜਿੰਨੇ ਤੁਹਾਨੂੰ ਪੈਸੇ ਚਾਹੀਦੇ ਨੇ। ਚੌਥੇ ਦਿਨ ਬਾਹਰ ਤੁਰ ਪੈਂਦੇ, ਅਸੀਂ ਸੰਗਤ ਨੂੰ ਸਿਰਫ ਇੱਕੋ ਗੱਲ ਕਹਿ ਕੇ ਤੁਰਦੇ, ਗੁਰੂ ਦੀ ਸੰਗਤ ਅਸੀਂ ਪੈਸਿਆਂ ਵਾਸਤੇ ਨੀ ਜਾਂਦੇ। ਤੁਸੀਂ ਦੱਸੋ, ਸੰਗਤ ਨੂੰ ਕਹਿੰਦੇ ਆ ਤੁਹਾਡੇ ਤੇ ਫੈਸਲਾ, ਤੁਸੀਂ ਦੱਸੋ ਤੁਹਾਨੂੰ ਆਊਟ ਆਫ ਇੰਡੀਆ, ਭਾਰਤ ਤੋਂ ਬਾਅਦ, ਹਿੰਦੁਸਤਾਨ ਤੋਂ ਬਾਅਦ ਤੁਹਾਨੂੰ ਸਿੱਖੀ ਨੀ ਚਾਹੀਦੀ, ਤੁਹਾਨੂੰ ਅਮਰੀਕਾ ਸਿੱਖੀ ਨੀ ਚਾਹੀਦੀ, ਤੁਹਾਨੂੰ ਕੈਨੇਡਾ ਸਿੱਖੀ ਨੀ ਚਾਹੀਦੀ, ਤੁਹਾਨੂੰ ਇੰਗਲੈਂਡ ਸਿੱਖੀ ਨੀ ਚਾਹੀਦੀ, ਤੁਸੀਂ ਮੈਨੂੰ ਲਿਖ ਕੇ ਦੇ ਦੋ। ਦਾਸ ਤੁਹਾਡੇ ਨਾਲ ਵਾਅਦਾ ਕਰਦਾ ਕਿ ਸਾਰੀ ਜ਼ਿੰਦਗੀ ਦਾਸ ਇੰਡੀਆ ਤੋਂ ਬਾਅਦ ਪੈਰ ਨੀ ਰੱਖੇਗਾ। ਸੰਗਤਾਂ ਆਉਂਦੀਆਂ ਨੇ, ਸਾਧ ਸੰਗ ਜੀ ਇੱਥੇ, ਦਾਸ ਕਦੇ ਨੀ ਸੋਚਿਆ ਕਿ ਸਾਨੂੰ ਪੈਸੇ ਚਾਹੀਦੇ ਨੇ, ਗੁਰੂ ਦੀ ਕਿਰਪਾ ਸਾਧ ਸੰਗ ਜੀ। ਪਰ ਨਾ ਗੁਰੂ ਪਿਆਰਿਓ, ਸਾਨੂੰ ਤੇ ਪੈਸੇ ਨੀ ਚਾਹੀਦੇ, ਸਾਨੂੰ ਤੇ ਨਾ ਸਿੱਖ ਐਸੇ ਚਾਹੀਦੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਆਸ਼ੇ ਦੇ ਮੁਤਾਬਕ ਚੱਲਣ, ਜਿਹੜੇ ਬਾਣੀ ਨੂੰ ਮੰਨਣ, ਤੇ ਸੰਗਤਾਂ ਤੇ ਗੁਰੂ ਦੀ ਕਿਰਪਾ। ਹੁਣ ਵੀ ਸਾਧਸੰਗ ਦੀ ਗੱਲਾਂ ਕਹਿਣ ਵਾਲੀਆਂ ਨੀ ਹੈਗੀਆਂ, ਗੱਲਾਂ ਹੋਮੇ ਤੇ ਜਾਂਦੀਆਂ ਨੇ। ਡਰ ਹੋਮੇ ਤੋਂ ਲੱਗਦਾ, ਹੋਮੇ ਜਨਮ ਮਰਨ ਦਾ ਕਾਰਨ ਹੈ। ਮੇਰੇ ਵਿੱਚ ਤਾਂ ਸਿੱਖਾਂ ਵਾਲੇ ਵੀ ਗੁਣ ਨਹੀਂ ਹੈਗੇ ਸਾਧਸੰਗ ਜੀ, ਸੰਤ ਤਾਂ ਲੋਕ ਕਹੀ ਜਾਂਦੇ ਨੇ, ਮੇਰੇ ਵਿੱਚ ਤਾਂ ਸਿੱਖਾਂ ਵਾਲੇ ਵੀ ਗੁਣ ਨਹੀਂ। ਪਰ ਮੈਂ ਆਪ ਜੀ ਸਾਰੀ ਬੇਨਤੀ ਕਰਦਾ, ਆਓ ਭਰਾਓ, ਆਓ ਬਜ਼ੁਰਗੋ, ਆਓ ਬੱਚਿਓ, ਆਓ ਮਾਵੋ, ਆਓ ਭੈਣੋ, ਆਓ ਮੇਰੀਆਂ ਛੋਟੀਆਂ ਛੋਟੀਆਂ ਭੈਣੋ ਕਹਿਣੋ, ਛੋਟੀਆਂ ਛੋਟੀਆਂ ਬੱਚਿਓ, ਆਓ ਆਪਾਂ ਨਾ ਇੱਕ ਪਰਿਵਾਰ ਦੀ ਤਰ੍ਹਾਂ ਸਾਧਸੰਗ ਜੀ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਆਸ਼ੇ ਦੇ ਮੁਤਾਬਕ ਚੱਲੀਏ। ਮਾਫ ਕਰਨਾ ਸਾਧਸੰਗ, ਜੋ ਗੁਰੂ ਸਾਹਿਬ ਕਹਿ ਗਏ ਨੇ, ਜੋ ਕਹਿ ਰਹੇ ਨੇ, ਆਪਾਂ ਉਹਨੂੰ ਮੰਨੀਏ। ਬੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਇੱਕ ਗੱਲ ਯਾਦ ਰੱਖਣਾ, ਖਾਲਸਾ ਜੀ ਕੌਣ ਵਾਹਿਗੁਰੂ। ਜੇ ਅੱਜ ਕਹਿ ਰਹੇ ਨੇ, ਕੋਈ ਕਹਿੰਦਾ ਜੀ ਬਿੰਦੀਆਂ ਲਾ ਦੋ, ਕੋਈ ਕਹਿੰਦਾ ਸਿਹਾਰੀਆਂ ਲਾ ਦੋ, ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿੰਦੀਆਂ ਜਾਂ ਸਿਹਾਰੀਆਂ ਲੱਗ ਗਈਆਂ ਨਾ, ਕੋਈ ਫਰਕ ਪਾ ਤਾ ਗਿਆ ਨਾ, ਜਿਸ ਦਿਨ ਉਸ ਦਿਨ ਸਮਝ ਲਓ ਵੀ ਸਾਡਾ ਬੇੜਾ ਗਰਕ ਹੋ ਜਾਏਗਾ ਖਾਲਸਾ ਜੀ। ਇਹ ਉਹ ਦਿਨ ਸਾਡੇ ਮਾੜੇ ਦਿਨ ਹੋਣਗੇ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਰਕ ਪਾਉਣ ਦੀ ਕੋਸ਼ਿਸ਼ ਕਰਾਂਗੇ। ਸਰਬ ਕਲਾ ਸਮਰੱਥ ਸਤਿਗੁਰੂ ਗੁਰੂ ਅਰਜਨ ਦੇ ਮਹਾਰਾਜ ਤੋਂ ਵੱਡਾ ਵਿਦਵਾਨ ਕੋਈ ਹੋ ਸਕਦਾ ਸੀ? ਕਹੋ ਵਾਹਿਗੁਰੂ। ਉਹ ਇੱਕ ਵਾਰੀ ਬਾਣੀ ਨੂੰ ਲਿਖਵਾਈ ਤੇ ਪੰਜਵੇਂ ਪਾਤਸ਼ਾਹ ਨੇ ਲਿਖਵਾਈ ਭਾਈ ਗੁਰਦਾਸ ਜੀ ਪਾਸੋਂ, ਦੂਜੀ ਵਾਰੀ ਬਾਣੀ ਦਮਦਮਾ ਸਭ ਉਚਾਰਨ ਕੀਤੀ ਤੇ ਭੂਤ ਭਵਿੱਖ ਤੇ ਵਰਤਮਾਨ ਦੇ ਗਿਆਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਓਂਕਾਰ ਤੋਂ ਲੈ ਕੇ 18-10-20 ਤੱਕ ਗੁਰਮੁਖ ਪਿਆਰੇ ਬਾਬਾ ਦੀਪ ਸਿੰਘ ਤੇ ਭਾਈ ਸਾਹਿਬ ਭਾਈ ਮਨੀ ਸਿੰਘ ਹੋਰਾਂ ਪਾਸ ਖਾਲਸਾ ਜੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖਾਏ ਤੇ ਗੁਰੂ ਸਾਹਿਬ ਨੂੰ ਨਹੀਂ ਸੀ ਪਤਾ ਬਿੰਦੀਆਂ ਦੀ ਲੋੜ ਹੈ ਜਾਂ ਸਿਹਾਰੀਆਂ ਦੀ ਲੋੜ ਹੈ, ਖਾਲਸਾ ਜੀ ਕਹਿ ਰਹੇ ਹੋਏ। ਅੱਜ ਸਭ ਮਨ ਮਤਾਂ ਦੀਆਂ ਗੱਲਾਂ ਨੇ ਤੇ ਯਾਦ ਰੱਖਿਓ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਰੱਖਾਂ। ਕਹੋ ਵਾਹਿਗੁਰੂ। ਕਦੀ ਨਾ ਆਪਣੇ ਆਪ ਨੂੰ ਸੋਚਿਓ, ਅਸੀਂ ਵੀ ਸੰਤਾਂ ਦਾ ਬੜਾ ਸਤਿਕਾਰ ਕਰਦੇ ਹਾਂ, ਸੰਤਾਂ ਦੇ ਗੁਣ ਵੀ ਬੜੇ ਗਾਉਂਦੇ ਹਾਂ, ਕਿਉਂਕਿ ਸੰਤਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਲੜ ਲਾਇਆ। ਜੇ ਸੰਤ ਸਾਨੂੰ ਆਪਣੇ ਨਾਲ ਜੋੜਦੇ, ਸ਼ਾਇਦ ਕਿਸੇ ਅਸੀਂ ਸੰਤ ਦਾ ਨਾਮ ਨਾ ਲੈਂਦੇ। ਖਾਲਸਾ ਜੀ ਵਾਹਿਗੁਰੂ। ਅਸੀਂ ਸੰਤਾਂ ਦਾ ਸਤਿਕਾਰ ਕਰਨਾ, ਗੁਰਸਿੱਖਾਂ ਦਾ ਸਤਿਕਾਰ ਕਰਨਾ, ਕੀਰਤਨੀਆਂ ਦਾ ਸਤਿਕਾਰ ਕਰਨਾ, ਕਥਾ ਵਾਚਕਾਂ ਦਾ ਸਤਿਕਾਰ ਕਰਨਾ, ਰਾਗੀਆਂ ਢਾਡੀਆਂ ਤੇ ਕਵੀਆਂ ਕਵਿਸ਼ਰਾਂ ਦਾ ਸਤਿਕਾਰ ਕਰਨਾ, ਇਸ ਕਰਕੇ ਕਿ ਉਹ ਸਾਨੂੰ ਗੁਰੂ ਦੇ ਲੜ ਲਾਉਂਦੇ ਨੇ ਤੇ ਜਿਹੜੇ ਸਾਨੂੰ ਗੁਰੂ ਦੇ ਨਾਲ ਤੋੜਦੇ ਨੇ ਨਾ, ਉਹਨਾਂ ਦਾ ਸਤਿਕਾਰ ਕੀ? ਮੈਂ ਤੇ ਅਰਦਾਸ ਕਰਦਾ ਮਹਾਰਾਜ, ਇਹੋ ਜਿਹੇ ਮੱਥੇ ਬਿਨਾਂ ਲਾ ਲਈ ਸਾਧ ਸੰਗਤ, ਜਿਹੜੇ ਤੇਰੇ ਨਾਲ ਤੋੜਦੇ ਨੇ, ਅਸੀਂ ਤੇ ਉਹਨਾਂ ਦਾ ਸਤਿਕਾਰ ਇਸ ਕਰਕੇ ਕਰਨਾ। ਕੋਈ ਜਨ ਹਰਸੂ ਦੇਵੇ ਜੋਰ, ਚਰਨ ਗੋ ਪੱਕੋ ਸਬਰਸਨਾ, ਦੀਜੈ ਪ੍ਰਾਣ ਪੱਕੋਰ। ਖੈਰ ਹੁਣ ਸਮਾਂ ਆਗਿਆ ਨੀ ਦਿੰਦਾ, ਸਭ ਤੋਂ ਪਹਿਲਾਂ ਜਿੰਨੇ ਵੀ ਬੈਠੇ ਆ ਅੰਮ੍ਰਿਤ ਵੇਲੇ ਉੱਠ ਕੇ ਨਾ, ਤਿੰਨ ਵਾਰੀ ਨਿਤਨੇਮ ਕਰਨ ਤੋਂ ਵੀ ਪਹਿਲਾਂ, ਜਦ ਬੈਡ ਤੇ ਬੈਠੇ ਹੁੰਦੇ ਨਾ, ਤੇ ਤਿੰਨ ਵਾਰੀ ਅੱਖਾਂ ਬੰਦ ਕਰਕੇ ਨਾ, ਮੂੰਹ ਧੋਣ ਤੋਂ ਪਹਿਲਾਂ, ਸਾਧ ਸੰਗਤ ਜੀ ਨਹਾਉਣ ਤੋਂ ਪਹਿਲਾਂ ਚੌਂਕੜਾ ਮਾਰ ਕੇ ਇੱਕ ਵਾਰੀ ਜ਼ਰੂਰ ਕਿਹਾ ਕਰੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਮਾਫ਼ ਕਰਨਾ,
तीन बारी आख्या करिए आप गुस्सा के चरण न जुड़ना। खैर हूं।